अस्सलामु अलैकुम रहमतुल्लाह जी। दोस्तों की हाल चाल, उम्मीद करने सब ठीक ठाक होंगे। अल्लाह ताला सब ने अपने हिफ्ज़-ओ-अमान रखे। नेट प्रॉब्लम हो गई सी, बार बार सिग्नल ड्रॉप हो रहे जी। तो कुछ देर पहले ना कोई दोस्त आए थे नरोवाल तो कबूतर चेक कराने ली। उस तो बाद उन्होंने कोई साढ़े दोस्त ने गुजरा तो तशरीफ लैके आए ने कबूतर दिखाने ली। इन्हें तारफ भी कराने ना इन परिंदियों का शौक भी कराने तुहानू। हाँ जी जी, आसम साहब की हाल है? ठीक ठाक। वालेकुम अस्सलाम वरहमतुल्लाह। मोहम्मद आसफ साहब तशरीफ लैके आए गुजराले। गुजराले कि जगह तो आए थे? आलम चौक। आलम चौक बड़ी इन्होंने सुबह सुबह टाइम कढ़िया जी। देखो कार्टना पैक किए ने कबूतर, सारे पैक करके लैके आए ने कबूतर। तकरीबन आलमोस्ट असं देख लेने सारे ही इन्होंने। कुछ कबूतर पास होए ने उन्होंने, कुछ दरमियाने कबूतर ने। तो उस तो पहले साढ़े बड़े प्यारे दोस्त ने मलिक तनवीर साहब जी। वालेकुम सलाम तनवीर साहब, की हाल है? ठीक ठाक। सेहत भी ठीक है शुक्र। इन्होंने कोल एक दिन अभी तुम फिरोजपुरिया का शो कराया, बड़े शानदार कबूतर से इन्होंने कोल। तनवीर साहब ने बड़े अच्छे कबूतर रखे ने जी, लाल अखां भी तो फिरोजपुरी भी। बड़ा मजा आया इन्होंने शो करके। बल्कि मैंने बड़े दोस्तों के फोन आते रहने कि यार बड़े अच्छे फिरोजपुरी कबूतर तुम दिखाए ने। बल्कि इन्होंने को मैं थोड़े दिन पहले एक नर लैके भी आया अपने कबूतर से लाने की ना। इन्होंने बड़ी मुहब्बत की, इन्होंने को 6-7 नर सन। इन्होंने सारे मैंने दिखाए, इन्होंने कहा जो लाना है ला लो। तो उन्होंने मैं एक नर लिया के अपने कबूतर ही लाया। तो यह देखो जी, यह सारे इन्होंने पिंदे लिया। लो जनाब तुम हम दिखाओ जरा, जो कबूतर तेरे सिलेक्ट होए हैं फड़ो जी मोबाइल। हाँ, यह हाथ चुक लो ना, एक हाथ ना फड़ो, यह हाथ पीछे कर लो, कैमरे तक आ रहे। खराब है लेकिन परिंदा अच्छा है। अगर बच्चे बुचे पाल ले खुद दे, बड़ा अच्छा परिंदा, बड़े अच्छे बदन का मालिक है, शानदार बदन है। हड्डी जोड़ भी बहुत वधिया। डब्बे जाके कबूतर थोड़े जे फिर खराबी ना जाती, पर पूरे इन्हां दे गिले हो गए ने। उपरां दा भी शो करा दिंदे आ। बगल और देखो यदा फट्टी किड्डी है, बगल बड़ी शानदार है। मतलब बरीक होंगे कबूतर, कागज वर्गा होंगे इन कबूतर ने जेडे तंबल ही नहीं होंगे, जो कडो उदो ही रेडी। बहुत पसंद आया कबूतर। निशानी ला दी कि तुम याद रहेगा कबूतर है? कैंची याद रहेगी, कैंची दे दो फिर भी। चलो वीडियो दे, नहीं नहीं इतों ठीक है, जी जगह खड़ा है ना, एल पास है कबूतर। यह भी कबूतर ठीक है दरमियाना, लेकिन अच्छा कबूतर है। किसी बच्चे डाएगा पार्टी लिए भी अच्छी है, दुमदा भी अच्छा है। थोड़ा क्लोज कराया करो ना कैमरा, अख खुआ जहाँ नजर आए जरा। अच्छा देखो ना, ये अख चमक चमक है, मुलायम है, बेहतर कबूतर है बच्चे उड़ाने वाला। देखो पता है कि बड़ी मेहनत ना बंदा बच्चे पलांदा है, बच्चे पलाने तो बाद फिर ठप्पे निकल आते, फिर मज़ा नहीं आता, बंदे का टाइम ज़ाया होता है। तो कोशिश यही होंगी कि अच्छे परिंदे लाओ, ताकि अगर 10 बच्चे पलाए कम से कम 9 तो तुम्हें रिजल्ट देन, जो पक्का हो जाए तो उड़ के दिखाए। यार कबूतर अच्छा है लेकिन है थोड़ा बेटर कबूतर, उड़ाने वाला बेहतर है। तो कबूतर बिल्कुल थोड़े निकलते थे, फिर यहाँ तिहत्तन पा लिया, उड़ा लो यह कबूतर में बच पा लो, क्योंकि मैं बच्चे दरमियाने कबूतर काफ़ी पाए सर। मैं बाद चो इन्हों की कलैक्शन जी ना हो जाएगी। यह मादी बहुत शानदार आई है, डब वाली मादी ओरिजिनल। यह देखो परतीली कैसी जबरदस्त है, ये दो पर कट्टे जी, बहुत शानदार परतीली है, दोनों भी बड़ी अच्छी है। और तुहानू इहदी अख दा शो कराने, बड़ा मज़ा आएगा देख के। देखो कैसी शानदार आईने जरा चमकन दी अखे दी, बड़ी सुपर क्लास मादी जी। ब्रीडर कबूतरी है, नस्ल बनाने की कबूतरी है। असल जो इस लैवल का होना चाहिए, बहुत रेशम मुलायम है, हाथ फड़िया जिस तरह तेल मलिया पिंडे के उत्ते, ऐसी मादी। यह भी बेहतर कबूतर है दरमियाना, लेकिन चलो छत वाला कबूतर है, इधर जो डांड होने काम आ जाएगा। नहीं इधर ही पालो, ठीक है। यह भी मादी बड़ी अच्छी है, लाल अखरी मादी है। इधर मेरे सामने आओ, इधर सामने ले आओ कैमरा,
ਅੱਗੇ ਦੋਸਤਾਂ ਨੂੰ ਮੈਂ ਇੱਕ ਚੀਜ਼ ਦੱਸ ਰਿਹਾ ਕਿ ਜੋੜ ਦੀ ਬੜੀ ਅਹਿਮੀਅਤ ਹੈ ਕਬੂਤਰ ਦੇ ਵਿੱਚ। ਇਹ ਦੇਖੋ ਇਹਦੇ ਉੱਪਰ ਜੋੜ ਲੱਗੇ ਨੇ, ਉਹ ਬੜੇ ਬਰੀਕ ਜੋੜ ਨੇ। ਇਹ ਜੋੜ ਦਾ ਕਬੂਤਰ ਬੜਾ ਸ਼ਾਨਦਾਰ ਹੁੰਦਾ ਹੈ, ਬਿਲਕੁਲ ਬਰੀਕ ਜੋੜ ਨੇ। ਇਸ ਤਰ੍ਹਾਂ ਲੱਭਣੇ ਪੈਣ ਵਾਲੇ ਜਿਹੜੇ ਲੱਭਣ ਵਾਲੇ ਜੋੜ ਨੇ ਉਹ ਜੋੜ ਨੇ, ਬਿਲਕੁਲ ਬਰੀਕ। ਇਹ ਸ਼ੇਪ ਇਹਨਾਂ ਦੀ ਇਸ ਤਰ੍ਹਾਂ, ਔਰ ਸੂਈ ਬਰਾਬਰ ਤਕਰੀਬਨ ਗੈਪ ਹੁੰਦਾ ਇਹਦੇ ਵਿੱਚ। ਬੜੇ ਲਚਕਦਾਰ ਜੋੜ ਨੇ, ਯਾਨੀ ਇਹਨਾਂ ਨੂੰ ਤੁਸੀਂ ਹੱਥ ਲਾਓ ਖੁਦ ਹੀ, ਯਾਨੀ ਉਹ ਫਲੈਕਸੀਬਲ ਹੈਗੇ ਨੇ, ਬੜੇ ਲਚਕਦਾਰ ਨੇ। ਇਹ ਜੋੜ ਬੜੇ ਸ਼ਾਨਦਾਰ, ਮੁਲਾਇਮ ਬੜੀ ਮਾਦੀ, ਦੁੰਮ ਦੇਖੋ ਬੜੀ ਅੱਛੀ ਆਈ ਹੁਣ ਪਿੱਛੇ, ਦੁੰਮ ਬੜੀ ਅੱਛੀ ਮਾਦੀ ਦੀ, ਪਰਤੀਲੀ ਬੜੀ ਅੱਛੀ ਹੈ, ਕਸੂਰੀ ਮਾਦੀ ਹੈ, ਬਹੁਤ ਸ਼ਾਨਦਾਰ। ਲਓ ਜੇ ਛੱਡੋ। ਅੱਛਾ, ਲੋਕਾਂ ਕੋਲ ਅਕਸਰ ਨਰ ਜ਼ਿਆਦਾ ਅੱਛੇ ਨਿਕਲਦੇ ਨੇ। ਇਹ ਮਾਦੀ ਨੂੰ ਵੇਖ ਕੇ ਇਹ ਮਾਦੀ ਖਰੀਦੀ ਸੀ ਕਿ ਸੇਮ ਭੈਣਾਂ ਨੇ ਇੱਕੋ ਹੀ ਅੱਖਰੀਆਂ ਲੱਗਦੀਆਂ ਨੇ। ਆਨੇ ਨਹੀਂ, ਭੈਣਾਂ ਤਾਂ ਨਹੀਂ ਹੈਗੀਆਂ, ਲੇਕਿਨ ਅੱਛੀ ਮਾਦੀ ਹੈ ਵੀ, ਕਸੂਰੀ ਮਾਦੀ, ਕਮੱਗਰ ਕਬੂਤਰੀ, ਬਹੁਤ ਸ਼ਾਨਦਾਰ। ਲੋਕਾਂ ਕੋਲ ਨਰ ਜ਼ਿਆਦਾ ਅੱਛੇ ਨਿਕਲਦੇ ਨੇ, ਤੁਸੀਂ ਖੁਸ਼ਕਿਸਮਤ ਹੋ ਕੇ ਤੁਹਾਡੇ ਕੋਲ ਮਾਦੀਆਂ, ਚਲੋ ਨਰਾਂ ਨਾਲੋਂ ਜ਼ਿਆਦਾ ਅੱਛੀਆਂ ਨਿਕਲ ਆਈਆਂ। ਅੱਗੇ ਕੋਈ ਦੋਸਤ ਆਇਆ ਸੀ, ਉਹਨਾਂ ਕੋਲ ਵੀ ਨਰ ਵਿਚਾਰਿਆਂ ਕੋਲ ਗਏ, ਮਾਦੀਆਂ ਬਸ ਗੁਜ਼ਾਰੇ ਵਾਲੀਆਂ ਲਾਈਆਂ ਵਿੱਚ, ਜ਼ਿਆਦਾ ਦੋ ਤਿੰਨ ਮਾਦੀਆਂ ਸੁਪਰ ਸੀ। ਅੱਛਾ, ਸਿਆਲਕੋਟੀ ਮਾਦੀ ਆਈ ਹੈ, ਬਹੁਤ ਸ਼ਾਨਦਾਰ, ਉਤਲੇ ਦਰਜੇ ਦੀ ਮਾਦੀ ਜੀ। ਦੇਖੋ ਇਹਦੇ ਪਰ ਕੈਸੇ ਜ਼ਬਰਦਸਤ ਨੇ, ਪਰ ਤੀਲੀ ਬਹੁਤ ਵਧੀਆ ਜੀ, ਦੁੰਮ ਵੀ ਬੜੀ ਸ਼ਾਨਦਾਰ ਹੈ। ਉਹ ਫਿਰ ਡੱਬਿਆਂ 'ਚ ਆ ਕੇ ਵਿਚਾਰੇ ਨਾ, ਫਿਰ ਮੈਨੂੰ ਇਹ ਚਿਹਰਾ ਮੋਹਰਾ ਬੜਾ ਪਸੰਦ ਹੈ, ਜਿਹੜੀ ਇਹਦੀ ਸ਼ੇਪ ਹੈ ਨਾ ਚਿਹਰੇ ਦੀ, ਆਊਟ ਕਲਾਸ ਮਾਦੀ ਬਣਾਉਣ ਵਾਲੀ ਕਬੂਤਰ। ਪਤਨੀ ਸਾਹਿਬ ਦਾ ਸ਼ੋਅ ਕਰੋ, ਬੜੀ ਵਧੀਆ ਮਾਦੀ। ਇਹ ਵੀ ਅੱਛਾ ਕਬੂਤਰ ਹੈਗਾ, ਉੱਪਰਾਂ ਦੀ ਸ਼ੇਪ ਸ਼ੂਪ ਬੜੀ ਅੱਛੀ ਹੈ ਜੀ, ਡੱਬੇ ਜਿਹੜਾ ਵਿਚਾਰਿਆਂ ਦੀ ਫਿਰ ਖਰਾਬੀ ਹੋਈ ਨਹੀਂ, ਇੰਨੀ ਦੇਰ ਹੋ ਗਈ ਉਹਨਾਂ ਡੱਬਿਆਂ 'ਚ ਪਿਆ ਹੋਇਆ। ਇਹ ਵੀ ਟੈਡੀ ਕਸੂਰੀ ਕਰਾਸ 'ਚ ਹੈਗਾ ਕਬੂਤਰ, ਅੱਛਾ ਕਬੂਤਰ ਬਹੁਤ। ਇਹ ਮਾਦੀ ਵੀ ਅੱਛੀ ਹੈ, ਦਰਮਿਆਨੀ ਕਰਕੇ ਪਾਈ ਸੀ, ਇਹਨੂੰ ਉਧਰ ਪਰੇ ਕਰ ਦਿਓ, ਖੂਬਸੂਰਤ ਹੈ ਮਾਦੀ ਹੈ ਨਾ। ਬੜੀ ਜ਼ੈਨਤਰੀਨ ਰਕਮਾਂ ਦੀ ਮਾਦੀ, ਗੋਲਡਨ ਮਾਦੀ, ਬਹੁਤ ਵਧੀਆ ਮਾਦੀ, ਬੜੀ ਸ਼ਾਨਦਾਰ ਬਦਨ ਦੀ, ਔਰ ਵਧੀਆ ਕਬੂਤਰੀ। ਫਿਰੋਜ਼ਪੁਰੀ ਟੱਚ ਹੈਗਾ, ਜ਼ੀਰੇ ਟਾਈਪ ਦਾ ਨਿਕਲਿਆ, ਲੇਕਿਨ ਇਹਦੇ ਪਿੱਛੇ ਬੈਕ 'ਚ ਨਾ ਫਿਰੋਜ਼ਪੁਰੀ ਤੇ ਕਸੂਰੀ ਕਬੂਤਰਾਂ ਦਾ ਟੱਚ ਹੈਗਾ, ਠੀਕ ਹੈ। ਜੀਰੀ ਮਾਦੀ ਇਹਦੇ ਬੈਕ ਤੇ ਫਿਰੋਜ਼ਪੁਰੀ ਨੇ, ਆ ਦੇਖੋ ਨਾ, ਮੈਂ ਦੋਸਤ ਕੋਲੋਂ 32 ਕਬੂਤਰ ਖਰੀਦਿਆ ਹੋਇਆ, ਉਹਨਾਂ 'ਚ ਮੈਂ ਪਾਸ ਨਹੀਂ ਹੈ, ਆਪਣੇ ਵੱਲੋਂ ਸੋਚ ਦਰਮਿਆਨੇ ਕਰ ਨਾਲ ਪਾਇਆ। ਮਾਦੀ ਬੜੀ ਸ਼ਾਨਦਾਰ ਜੀ, ਅੱਖਾਂ 'ਚ ਨੂਰ ਆ ਗਿਆ ਚਿੱਟਾ, ਉਹ ਜਿਹੜਾ ਨੂਰ ਜਿਹੜਾ ਉਹਦੇ ਅੱਗੇ ਸੋਰੀ ਚਿੱਟਾ ਆ ਗਿਆ ਹੈ, ਅਤੇ ਇਹ ਦੇਖੋ ਦੋਨਾਂ ਅੱਖਾਂ ਦੇ ਵਿੱਚ ਨਾ, ਇਹਨੂੰ ਨਜ਼ਰ ਵਿਚਾਰੀ ਨੂੰ ਘੱਟ ਆਉਂਦਾ ਹੋਣਾ, ਇਹਦੇ ਇੱਧਰੋਂ ਕੁਛ ਬਿਹਤਰ ਆ, ਹਾਂ ਇੱਧਰੋਂ ਵੀ ਹੈ, ਇਹਦੇ 'ਚ ਛਟਾਈ ਆਈ ਬਿਲਕੁਲ ਨਾ, ਇੱਧਰ ਜ਼ਰਾ ਜ਼ਿਆਦਾ ਆ ਗਈ ਹੈ ਨਜ਼ਰ, ਸ਼ਾਇਦ ਆ ਰਹੀ ਹੋਵੇ ਦੋਸਤਾਂ ਨੂੰ। ਮਾਦੀ ਅੱਛੀ ਹੈ, ਕਾਲੇ ਮੂੰਹ ਵਾਲੇ ਟਾਈਪ ਦਾ ਕਬੂਤਰ, ਠੀਕ ਹੈਗਾ, ਤੁਹਾਡੇ ਕੋਲ ਮਾਦੀਆਂ ਨਾ ਅੱਗੇ ਨਹੀਂ ਹੈਗੇ ਲੱਗ ਜਾਏਗਾ, ਮਜ਼ਬੂਰੀ ਦਾ ਨਾਮ ਸ਼ੁਕਰੀਆ।
ਮੋਸਟਲੀ ਖਰਾਬ ਹੀ ਆਉਂਦੇ, ਸੋਹਣੇ ਆਉਂਦੇ ਨੇ ਖਾਲੀ। ਇਹ ਚੰਗਾ ਆ ਗਿਆ, ਭਰਤੀ ਦੀ ਬਹੁਤ ਵਧੀਆ। ਇਹ ਤੁਹਾਡਾ ਕਬੂਤਰ ਬੜਾ ਖਰਾ ਹੈ, ਬਹੁਤ ਵਧੀਆ। ਪੁਰਾਣੇ ਮਿੱਸਿਆਂ ਚੋਂ ਨਿਕਲਿਆ ਹੈ, ਬੜਾ ਖਰਾ ਕਬੂਤਰ। ਇਹ ਵੀ ਇਹਨਾਂ ਨੇ ਫੜਿਆ ਜੀ ਕਬੂਤਰ, ਲੇਕਿਨ ਸ਼ਾਨਦਾਰ ਕਬੂਤਰ। ਕਲਰ ਬੜਾ ਪਿਆਰਾ ਇਹਦਾ, ਦੇਖੋ ਨਾ। ਮੈਂ ਜ਼ਰਾ ਬੈਂਗਣੀ ਸ਼ੇਡ ਬੜਾ ਪਸੰਦ ਕਰਨਾ, ਲੇਕਿਨ ਕੁਆਲਿਟੀ ਵੀ ਨਾਲ ਹੋਣੀ ਜਿਹੜੀ, ਖਾਲੀ ਸ਼ੇਡ ਹੀ ਨਾ ਹੋਵੇ, ਕੁਆਲਿਟੀ ਵੀ ਹੋਵੇ। ਇਹ ਬੜਾ ਅੱਛਾ ਕਬੂਤਰ, ਇਹ ਉੱਡਦਾ ਹੋਵੇ ਤਾਂ ਜੇਡ 'ਚ ਸ਼ਾਮ ਤੱਕ ਉੱਡੇ ਕਬੂਤਰ। ਐਸਾ ਅੱਛਾ ਕਬੂਤਰ ਇਹ ਵੀ ਫੜਿਆ ਸੀ, ਬਹੁਤ ਖਰਾ। ਯਾਨੀ ਇਹਨੂੰ ਬਾਡੀ ਅੱਛੀ ਲੱਗੀ ਹੈ ਕਿ ਇਹ ਕਬੂਤਰ ਪੱਕੀ ਪ੍ਰਵਾਸ ਆ, ਜਿਹਨੂੰ ਅਸੀਂ ਕਹਿੰਦੇ ਕਿ ਪ੍ਰਵਾਸ ਦੇ ਪ੍ਰਵਾਸ। 6 ਵਜੇ ਸ਼ਾਮ ਨੂੰ ਬੈਠਾ ਜੇਡ 'ਚ, ਦੇਖ ਲਿਆ ਤੁਸੀਂ 5-6 ਵਜੇ ਵੇਗਾ, ਸਵੇਰੇ ਜਾਂ 12-1 ਵਜੇ ਨਹੀਂ ਬਹਿਣਾ ਲਾਇਆ। ਇਹੋ ਜਿਹੇ ਕਬੂਤਰ ਮਾਲਕ ਦੀ ਜਿਹੜਾ ਉਸਤਾਦ ਬੰਦਾ ਥੱਲੇ ਡਾ ਰਿਹਾ ਹੁੰਦਾ, ਉਹਦੀ ਕੋਈ ਕਮੀ ਕੁਤਾਈ ਲਕਾਉਣ ਵਾਲਾ ਕਬੂਤਰ ਹੈ। ਐਸਾ ਤਾਕਤਵਰ ਕਬੂਤਰ, ਬਹੁਤ ਮਜ਼ੇਦਾਰ ਕਬੂਤਰ ਅਸਲ ਜਿੰਨਾ ਡਾਂ ਵਾਲੇ। ਇਸ ਤਰ੍ਹਾਂ ਦੇ ਪੰਜਾਬ ਬੰਦੇ ਕੋਲ ਪਰਿੰਦੇ ਹੁੰਦੇ, ਪੰਜਾਬ 'ਚ ਬੰਦਾ ਵੱਡਾ ਸ਼ੋਅ ਕਰ ਸਕਦਾ। ਇਸ ਤਰ੍ਹਾਂ ਦੇ ਪੰਜਾਬ ਕਬੂਤਰ ਹੋਣ, ਬਸ ਐਸੀ ਇਹਦੀ ਬੋਡੀ ਸਟਰਕਚਰ ਹੈ। ਇੰਝ ਦੇ ਕਬੂਤਰ ਹੋਣੇ ਚਾਹੀਦੇ ਨੇ ਉੱਡਣ ਦੇ ਵਿੱਚ, ਇਸ ਤਰ੍ਹਾਂ ਦੇ ਪੱਕੇ ਹੋਣ ਬਸ ਕਬੂਤਰ। ਦੇਖੋ ਨਾ, ਬਹੁਤ ਹੀ ਹਾਈ ਲੈਵਲ ਦਾ ਕਬੂਤਰ, ਬਹੁਤ ਵਧੀਆ। ਠੀਕ ਹੈ, ਗੋਲਡਨ ਮਾਦੀ ਹੈ। ਦੇਖੋ ਪਰਪੁਰ ਤੀਲੀ ਇਹਦੀ ਅੱਛੀ ਹੈ, 2 ਪਰ ਕੱਟੇ ਸੀ ਇਹਦੇ। ਮਾਦੀਆਂ ਤੁਹਾਡੇ ਕੋਲ ਵਧੀਆ ਹੈਗੀਆਂ। ਨਰ ਤੇ ਆਇਆ ਜਿਹੜਾ ਨੀ, ਬਾਲਟੀ ਰੰਗਾ ਦਾ, ਬਹੁਤ ਬੜਾ ਕਬੂਤਰ। ਇਹ ਨਰ ਜੀ, ਇਹ ਵੀ ਟ੍ਰੇਡੀ ਨਾਲ ਚੰਗਾ ਹੈਗਾ। ਥੋੜ੍ਹਾ ਜਿਹਾ ਤੀਲੀ ਇਹਦੀ ਹੈ, ਉਹਨੀ ਵੀ ਬਾਕੀ ਠੀਕ ਹੈ, ਕਰੇਗਾ ਕੰਮ। ਮੋਟੀ ਤੀਲੀ ਜ਼ਰਾ ਇਹਦੀ, ਤੀਲੀਆਂ ਦੀਆਂ ਕਾਫੀ ਹੈਵੀ ਨੇ ਵਿੱਚ, ਫਿਰ ਹੌਲੇ ਭਾਰੇ ਇਹੋ ਜਿਹੇ ਕਬੂਤਰ ਕੱਢਦੇ ਨੇ। ਲੇਕਿਨ ਚਲੋ, ਨਰ ਨਹੀਂ ਹੈਗੇ ਹੁਣ, ਕਰੇਗਾ ਕੰਮ ਹੈ, ਇਹਦੇ ਕੋਲ ਕੰਮ ਹੀ ਲਿਆਉਣਾ ਪੈਣਾ। ਇਹ ਬਜ਼ੁਰਗ ਕਬੂਤਰ, ਉਮਰ ਕਾਫੀ ਇਹਦੀ, ਜੇ ਬੱਚੇ ਬੁੱਚੇ ਕੱਢ ਦੇਵੇ ਤੇ। ਮੈਨੂੰ ਲੱਗਦਾ ਬੱਚੇ ਤੋਂ ਵੀ ਵੱਡੀ ਉਮਰ ਦਾ ਕਬੂਤਰ ਹੋਣਾ ਹੈ। ਪੁਰਾਣੇ ਵੈਸ਼ੀ ਵੁਸ਼ੀ ਕਰਾਸ ਹੈਗਾ ਇਹਦੇ ਵਿੱਚ, ਕਬੂਤਰ ਉਂਝ ਅੱਛਾ ਜੇ ਬੁੱਤ ਪਾਵੇ ਤੇ। ਅਸਲ ਨਾ ਕਿ ਤੁਹਾਨੂੰ ਮੈਂ ਗੱਲ ਦੱਸਾਂ, ਦੇਖੋ ਕਬੂਤਰਬਾਜ਼ੀ ਮੈਂ ਕੱਲ੍ਹ ਵੀ ਇੱਕ ਜਗ੍ਹਾ 'ਤੇ ਗਿਆ ਸੀ, ਇੱਕ ਦੋਸਤ ਕੋਲ, ਉਹਦੇ ਕੋਲ ਵੀ ਇਸ ਤਰ੍ਹਾਂ ਦੇ 2-3 ਪਰਿੰਦੇ ਸੀ। ਮੈਂ ਕਿਹਾ ਯਾਰ ਸਾਹਮਣੇ ਆ ਸੋਨੇ ਮੇਰੇ, ਇੱਧਰ ਸਾਹਮਣੇ ਆ ਗਏ ਵੀਡੀਓ 'ਚ। ਮੈਂ ਉਹਨਾਂ ਨੂੰ ਗੱਲ ਕੀਤੀ ਸੀ, ਮੈਂ ਕਿਹਾ ਯਾਰ ਦੇਖੋ ਚੀਟਿੰਗ ਨਹੀਂ ਕਰਨੀ ਚਾਹੀਦੀ ਕਬੂਤਰਬਾਜ਼ੀ, ਉਹਦੀ ਵਜ੍ਹਾ ਪਤਾ ਕੀ ਹੈ। ਹੁਣ ਅਸੀਂ ਅਕਸਰ ਪਰਚਿਆਂ 'ਤੇ ਲਿਖਿਆ ਹੁੰਦਾ ਕਿ ਜੀ ਹਲਫਾਂ ਤੁਸੀਂ ਵਿੱਚ ਨੀਵੀਆਂ ਵਾਲੇ ਜਾਂ ਢਾਂਗੀ ਵਾਲੇ ਜਾਂ ਜੋ ਵੀ ਕਬੂਤਰ ਲੱਤੀ ਕਬੂਤਰ ਨੇ ਮਿਕਸ ਕੀਤੇ। ਮਾਦੀ ਇਹ ਬੜੀ ਖਰੀ ਹੈ, ਸੁਪਰ ਪੁਆਇੰਟਾਂ ਦੀ ਹੈ, ਲੇਕਿਨ ਮਸਲਾ ਹੈਗਾ ਕਿ ਇਹ 2 ਨੰਬਰ ਹੀ ਹੈ, ਬੇਈਮਾਨੀ ਹੈ। ਇਹੋ ਜਿਹਾ ਕਬੂਤਰ ਡਾਂ ਵਾਲਾ ਜਿਹੜਾ ਬੰਦਾ ਜਿਹਨੇ ਅਸਮਾਨੀ ਸ਼ੋਅ ਕਰਨਾ ਨਾ, ਉਹਦੇ ਖੁੱਡੇ ਹੀ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੱਕ ਹਲਫਨ ਗੱਲ ਕਰਦੇ ਨੇ, ਫਿਰ ਤੁਹਾਡੇ ਗੱਲ ਇਮਾਨ 'ਤੇ ਆ ਜਾਂਦੀ। ਕਬੂਤਰ ਦੇ ਪਿੱਛੇ ਕੀ ਹੈ, ਅੱਲਾਹ ਦੀ ਜ਼ਾਤ ਜਾਣਦੀ ਹੈ। ਤੁਹਾਡੇ ਇਲਮ 'ਚ ਹੋਵੇ ਕਿ ਯਾਰ ਮੈਂ 2 ਨੰਬਰ ਹੀ ਨਹੀਂ ਕੀਤੀ, ਮੈਨੂੰ ਮੇਰੇ ਇਲਮ 'ਚ ਹੋਵੇ ਕਿ ਮੈਂ ਕਬੂਤਰ ਲੈਤੀ ਸੀ, ਮੈਂ ਵਿੱਚ ਪਾਇਆ, ਉਹ 2 ਨੰਬਰ ਹੀ ਹੈ, ਅੱਲਾਹ ਦੀ ਜ਼ਾਤ ਜਾਣਦੀ। ਇਹਦੇ ਪਿੱਛੇ 2-4 ਪੀੜੀਆਂ ਪਿੱਛੇ ਕੀ ਸੀ ਸਾਨੂੰ ਕੀ ਪਤਾ ਹੋਵੇ, ਅਸੀਂ ਤਾਂ ਉਡਾ ਕੇ ਦੇਖ ਲਿਆ ਨਾ। ਖੁਦ ਜਾਣ ਬੁੱਝ ਕੇ ਵਿੱਚ ਇਹੋ ਜਿਹਾ ਕਬੂਤਰ ਪਾਉਣਾ ਗਲਤ ਹੈ। ਲੇਕਿਨ ਮਾਦੀ ਬੜੀ ਸ਼ਾਨਦਾਰ ਰਹੀ ਹੋਈ ਹੈ, ਪੂਰੀ ਨੂਨ ਹੱਡੀ ਦੀ ਮਾਦੀ ਹੈ, ਅਤੇ ਰੇਸ਼ਮ ਵੀ ਬੜੀ ਲਿਆ ਹੈ, ਪੀ ਰੱਖੀ ਹੈ, ਜ਼ਰਚੀ ਹੈ, ਨੀਵੀਂ ਵਾਲੀ ਹੈ। ਅਤੇ ਇਹਨੂੰ ਤੁਸੀਂ ਫਰਕ ਕਰਾ ਦੇਣਾ, ਜੋ ਵੀ ਕਰਨਾ ਕਰਾਉਣਾ ਹੈਗਾ, ਆਪਣੇ ਕਬੂਤਰਾਂ ਹੀ ਨਾ ਪਾਉਣਾ, ਉਹ ਚੀਟਿੰਗ ਹੈ। ਛੱਡੋ ਜੀ ਇਹਨੂੰ, ਜੀ ਦੋਸਤੋ, ਬਸ ਇਸੇ ਤਰ੍ਹਾਂ ਹੀ ਹੈ ਕਿ ਸ਼ੌਕ ਦੇ ਵਿੱਚ ਲੋਕਾਂ ਦਾ ਜਨੂੰਨ ਦੇਖ ਕੇ ਤਾਂ ਬੜੀ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਸ਼ੌਕ ਹੀ ਜਨੂੰਨ ਦਾ, ਔਰ ਇਹਦੇ ਵਾਸਤੇ ਬੜਾ ਟਾਈਮ ਦਰਕਾਰ ਹੈ, ਬੰਦਾ ਕੋਸ਼ਿਸ਼ ਕਰਦਾ, ਮਿਹਨਤ ਕਰਦਾ, ਔਰ ਪੰਜਾਬੀ ਕਹਿੰਦੇ ਜ਼ਰੂਰਤਮੰਦ ਦੀਵਾਨਾ ਹੁੰਦਾ। ਬੜੀ ਗੱਲ ਹੈ, ਦੇਖੋ ਨਾ, ਮੁਸ਼ਕਤ ਵਾਲਾ ਕੰਮ ਹੈ ਨਾ, ਐਡੀ ਦੂਰੋਂ ਕਬੂਤਰ ਪੈਕ ਕਰਨੇ, ਪੈਕ ਕਰਕੇ ਫਿਰ ਇੱਥੇ ਲੈ ਕੇ ਆਉਣੇ, ਗੁਜਰਾਲੇ ਤੋਂ ਲਾਹੌਰ ਲੈ ਕੇ ਆਉਣੇ, ਤਕਰੀਬਨ ਉਹ ਟੋਟੇ ਦੇ ਵਿੱਚ 1.5-2 ਘੰਟੇ ਲੱਗਦੇ ਨੇ। ਫਿਰ ਆ ਬੱਤੀ ਚੌਕ ਵਿਚਾਰੇ ਉਤਰੇ ਨੇ, ਉੱਥੋਂ ਚਿੰਗਚੀ 'ਚ ਚਾਂਦ ਗਾੜੀ 'ਚ ਬਹਿ ਕੇ ਫਿਰ ਮੇਰੇ ਕੋਲ ਪਹੁੰਚੇ ਨੇ, ਅਤੇ ਇੱਕ ਮੁਸ਼ਕਤ ਹੈ। ਔਰ ਇਸ ਚੀਜ਼ ਦੀ ਮੈਨੂੰ ਕਦਰ ਵੀ ਹੁੰਦੀ ਕਿ ਯਾਰ ਜਿਹੜੇ ਦੋਸਤ ਮੇਰੇ ਕੋਲ ਆਉਂਦੇ ਨੇ, ਕਮ ਅਜ਼ ਕਮ ਮੈਂ ਉਹਨਾਂ ਨੂੰ ਜੋ ਉਹਨਾਂ ਦਾ ਮਕਸਦ ਹੈ ਉਹ ਕਮ ਅਜ਼ ਕਮ ਪੂਰਾ ਹੋਣਾ ਚਾਹੀਦਾ ਮੇਰੇ ਕੋਲ ਆਉਣ ਦੇ। ਐਡੀ ਦੂਰ ਉਹਨਾਂ ਨੇ ਦਿਨ ਵੀ ਆਪਣਾ ਸਾਰਾ ਤੋੜਿਆ, ਟਾਈਮ ਜ਼ਾਇਆ ਕੀਤਾ, ਫਿਰ ਮੁਸ਼ਕਤ ਕੀਤੀ, ਕਿਰਾਇਆ ਵੀ ਆਪਣਾ ਲਾਇਆ।
ਕੋਈ ਨਹੀਂ ਯਾਰ, ਸਾਡਾ ਸ਼ੌਕ ਹੈ। ਅਸੀਂ ਵੀ ਖੁਦ ਬਹਿ ਕੇ ਦੋਸਤਾਂ ਨੂੰ ਅੱਜ ਗੱਲ ਸ਼ੇਅਰ ਕਰਾਂਗਾ। ਬੜੇ ਕਬੂਤਰਬਾਜ਼ੀ ਬੰਦਾ ਨਾ, ਬੜੀਆਂ ਸਟਰਗਲ ਕਰਕੇ ਅੱਗੇ ਤੀਕਰ ਬੰਦਾ ਇਨਸਾਨ ਆਉਂਦਾ। ਅਤੇ ਮੇਰੀ ਆਪਣੀ ਜ਼ਿੰਦਗੀ ਕੁਛ ਨਹੀਂ ਕਿ ਯਾਰ, ਜਿਹੜੀਆਂ ਪਰੇਸ਼ਾਨੀਆਂ ਅਸੀਂ ਦੇਖੀਆਂ, ਜਿਹੜੇ ਮੁਸ਼ਕਿਲ ਵਕਤ 'ਚ ਅਸੀਂ ਗੁਜ਼ਰੇ ਹਾਂ ਨਾ ਕਬੂਤਰਬਾਜ਼ੀ 'ਚ, ਉਹ ਦੋਸਤ ਜਿਹੜੇ ਸਾਡੇ ਤਲਕ ਵਾਲੇ ਨੇ, ਸਾਥੀ ਨੇ, ਦੋਸਤ ਨੇ, ਉਹ ਨਾ ਉਸ ਚੀਜ਼ ਤੋਂ ਗੁਜ਼ਰਨ ਜਿਹੜਾ, ਅਗਰ ਸਾਡੇ ਕੋਲ ਕਿਸੇ ਦਾ ਫਾਇਦਾ ਹੁੰਦਾ ਤਾਂ ਅੱਲਾਹ ਤਾਲਾ ਸਾਨੂੰ ਇਸ ਕਾਬਲ ਅੱਲਾਹ ਨੇ ਕੀਤਾ ਹੈ, ਅਸੀਂ ਕਿਸੇ ਦੋਸਤ ਦਾ ਭਲਾ ਕਰ ਦਈਏ ਜਾਂ ਉਹਦਾ ਫਾਇਦਾ ਕਰ ਦਈਏ, ਅਤੇ ਸ਼ੁਕਰ ਅੱਲਾਹ ਦੀ ਜ਼ਾਤ ਦਾ ਜਿੰਨਾ ਅਦਾ ਕਰੀਏ ਘੱਟ ਹੈ। ਅਤੇ ਬਹੁਤ ਸ਼ੁਕਰੀਆ ਦੋਸਤਾਂ ਦਾ ਜਿਹੜੇ ਦੇਖ ਰਹੇ ਸੀ, ਕਾਫੀ ਲੋਕ ਸਲਾਮ ਕਹਿੰਦੇ ਨੇ, ਉਹਨਾਂ ਨੂੰ ਵਾਲੇਕੁਮ ਸਲਾਮ। ਮਾਜ਼ਰਤ ਤੋਂ ਫਿਰ ਅੱਗੇ ਹੁੰਦਾ ਕਿ ਜਦੋਂ ਬੰਦਾ ਵੀਡੀਓ ਬਣਾ ਰਿਹਾ ਹੁੰਦਾ ਤਾਂ ਫਰਦਨ ਫਰਦਨ ਜਵਾਬ ਹੀ ਨਹੀਂ ਦਿੱਤਾ ਜਾਂਦਾ, ਕਿਉਂਕਿ ਤਵੱਜੋ ਤੁਹਾਡੀ ਸਿਰਫ ਕਬੂਤਰਾਂ ਦੇ ਵੀਡੀਓ 'ਤੇ ਹੁੰਦੀ ਹੈ। ਬਹੁਤ ਸ਼ੁਕਰੀਆ ਦੋਸਤਾਂ ਦਾ ਜੀ, ਅੱਲਾਹ ਹਾਫਿਜ਼, ਅੱਲਾਹ ਹਾਫਿਜ਼। ਲਓ ਜੀ, ਆਸਮ ਸਾਹਿਬ ਕਹਿੰਦੇ ਮੈਂ ਵੀ ਵੀਡੀਓ 'ਚ ਆਈ ਹਾਂ ਜੀ। ਆਸਮ ਸਾਹਿਬ ਇਹ ਤਸ਼ਰੀਫ ਲਿਆਉਣਾ ਜੀ ਗੁਜਰਾਤ ਤੋਂ, ਉਸਤਾਦ ਮਾਸ਼ਾਅੱਲਾ ਇਹਨਾਂ ਕੋਲ ਆਇਆ, ਬੜੀ ਇੱਜ਼ਤ ਮਿਲੀ ਹੈ, ਬੜਾ ਮਜ਼ਾ ਆਇਆ। ਇਨਸ਼ਾਅੱਲਾ ਹੁਣ ਅਸੀਂ ਇਹ ਸਾਰੀ ਜ਼ਿੰਦਗੀ ਇਹਨਾਂ ਨੂੰ ਸਾਂਭਾਂਗੇ, ਤੇ ਜ਼ਰੂਰਤ ਨਹੀਂ ਸਾਡੀ। ਨਹੀਂ, ਇਹਨਾਂ ਨੂੰ ਮਜ਼ੀਦ ਅੱਛੇ ਕਰੋ, ਸਾਂਭੋ ਨਾ ਇਹਨਾਂ ਨੂੰ, ਮਜ਼ੀਦ ਅੱਛੇ ਕਰੋ, ਬਲਕਿ ਜੀ ਇਸ ਤਰ੍ਹਾਂ ਦੇ ਪਰਿੰਦੇ ਹੀ ਹੁੰਦੇ ਹੋ ਜੀ। ਉਸਤਾਦ ਰਹਿਣ ਸਾਡੇ ਦੇ ਹੱਥੇ, ਮਾਸ਼ਾਅੱਲਾ ਸਭ ਕੁਝ ਹੀ ਅੱਛਾ ਹੋਏਗਾ, ਅੱਲਾ ਖੈਰ, ਅੱਲਾ ਬਿਹਤਰ ਕਰੇ। ਖੁਸ਼ੀ ਹੈ ਕਿ ਇਹਦੇ ਸਾਨੂੰ ਉਸਤਾਦ, ਇਨਸਾਨ ਕੁਛ ਨਹੀਂ ਕਰ ਸਕਦਾ। ਇੱਕ ਇਹ ਹੈ ਕਿ ਜਿਹੜੇ ਸਾਡੇ ਉਸਤਾਦ ਨੇ ਮਾਸ਼ਾਅੱਲਾ ਦਾੜੀ ਮੁਬਾਰਕ ਰੱਖੀ ਹੈ, ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸੁਨਨਤ ਹੈ, ਅਲਹਮਦੁਲਿਲਾਹ, ਤੇ ਸਾਨੂੰ ਇਹਨਾਂ ਦੇ ਚਿਹਰੇ ਤੇ ਬੜੀ ਖੁਸ਼ੀ ਹੁੰਦੀ ਵੇਖ ਕੇ, ਬੜਾ ਸਕੂਨ ਦਿਲੀ ਮਿਲਦਾ। ਗੱਲ ਪਤਾ ਕੀ ਹੈ, ਬੜੀ ਖੁਸ਼ੀ ਹੈ, ਅੱਲਾਹ ਤਾਲਾ ਦੀ ਜ਼ਾਤ ਬਿਹਤਰ ਕਰਨ ਵਾਲੀ ਹੁੰਦੀ ਹੈ, ਅੱਲਾਹ ਨਹੀਂ ਕਰਨਾ ਹੁੰਦਾ, ਅੱਲਾਹ ਪਾਕ ਸਬਬ ਬਣਾ ਦਿੰਦਾ, ਅੱਲਾਹ ਸਬਬ ਵਾਲਾ ਸਵਾਬ ਹੈ। ਇਨਸਾਨ ਦੀ ਕੋਸ਼ਿਸ਼ ਹੁੰਦੀ, ਇਨਸਾਨ ਨੇਕ ਨੀਤੀ ਨਾਲ ਕੋਈ ਵੀ ਕੰਮ ਕਰੇ, ਮਿਹਨਤ ਕਰੇ, ਕੋਸ਼ਿਸ਼ ਕਰੇ, ਤਾਂ ਅੱਲਾਹ ਤਾਲਾ ਉਹਨੂੰ ਉਹਦਾ ਫਲ ਜ਼ਰੂਰ ਦਿੰਦਾ, ਅਤੇ ਬਿਹਤਰੀ ਵੱਲ ਔਰ ਤਰੱਕੀ ਵੱਲ ਜਾਣਾ ਚਾਹੀਦਾ। ਬਹੁਤ ਸ਼ੁਕਰੀਆ ਦੋਸਤਾਂ ਦਾ ਜੀ, ਅੱਲਾਹ ਹਾਫਿਜ਼।